पर रोंदी क्यों सी? की होया उनू? तुस ते नहीं कुछ किया उनू? ओ मैं की उनू आखना है, पता नहीं की लगी होंदी है। आ गई गई। हां पूछो अब्बू जी तुसी एना। तू रोनी पई सै? ओ काम को तो कोई नहीं कीता, सारा काम मैं ही करके आई हूं। डंगरा नु पट्ठे मैं पाए ने, सफाइयां सारियां मैं कीतियां ने बाहर दियां। अच्छा। ए ते उठ के पानी दा गिलास नहीं तार दियां। केड़ी वजह तू तैन मैं केस तू आंदा इते कान पर खलोतियां ताडे? नहीं नहीं ओ काम करण वास्ते वदियां ते कर दिया ही कदों ने वदियां नहीं ते एक टीला नहीं बंद के मेरी सुने ना जिंदगी तो उत मैं नहीं गुजारनी ओ तक धन पर आया मैं काल नु पर रहा थोड़े सा ते ओना नु ते मैं हाथ भी किसी शायद नहीं उदन दा लान देता तो तुसी की पईया दिया अब्बू असी जे तैन मजबूर कर छड़या शादी ते हुण गल केड़ी है हुण मां होई साडी है भावे साडे तो निक्की है पर हुण रिश्ते च तमा ही है ना असी उहनां नु की आ पर असते सारे मां वाले पूरे कर रही है ना ताडे काम कार भी सारा असी कर दिया हुण सान मुंह ते बह के अब्बू हुण वेख लाउणा झूठे आख दे पई तुहाडे सामने असी झूठियां हुण तुसी सानू ही झूठियां कहोगे मेरा पुत्र मां ता ही ने ते भावे मतरे ही ने होए ने ता मां अब्बू असी मंदे पे आ ते ठीक है फिर अब्बू मां ही सच्ची है सी कदू कुछ क्या मेरा पुत्र जेद नाल ता शादी कराई आ जो हुन जेद नाल कराई ने तो हुन इन भोगो हां ते अब्बा एदा मतलब है ते नहीं हुन तुसी ओना दे पीछे लाके सामने झूठे कही जाओ दोस्ता सजना तंग कीता एक तुसी दियां मेरे पीछे लगी ते अब्बू असी ना सुना वेख सकदे तुसी इकल्ले ठीक है अब्बू अम्मी जी आओ तुसी बहो तो ठीक है तुसी कहा जाओ जाओ तुसी जिधर चलनी आज आखर फिर भी साड़ी तू माँ है आ गल ना करी भाई मैंने बहु प्यारियां नहीं थी मैंने भी बहुत प्यारियां पर चुगलियां चोरियां चंगियां नहीं तू तू जड़ी है ना तू सनानी ता वेख अच्छी जड़ी भाई तो कोई होर वेख लेनी सी फिर है अपनी उम्र वेख ते मेरी वेख 4 लाख रुपया भरिया अरे चार तेरे ते ना की मैं टिंडे लूं नहीं हूं टिंडे लूं नहीं हूं सुभान अल्लाह पता नहीं 2 महीने कढ़ने ने महीना कढ़ना मैं ते यही डर पे आ रंदा अगर तू रह गई हो तो मैं त्रा दिन नहीं कढ़ हां त्रा दिन नहीं कढ़ने इन्ने दिन कढ़ ले ना ते आगे भी कढ़ ले सी हुन मेरी उम्र पीछा पीछा क्योंकि तू जो आ गई सगात सुन जे दादा पईया ने ओदे च पता नहीं कुछ लबना के नहीं मरन ओ तो तेरे पियो 4 लाख ही नाप लिया 4 लाख ही सी बस ओही असी नाप लिया बाकी ते कख नहीं तेरे को जे मैं मर जाता मोड़ा का लिख जाते बस ड्रामा ही सी के बड़ियां जदादा ने बड़ियां मज्जा ने बड़ियां कोठियां ने वेलियां ने बस ओही 4 लाख सी जेड़ा ला आया ओही सुनाई जांदा ते ए हवेलियां होलियां की हवेलियां होलियां कोई नहीं अरे ओ भी पता नहीं ओ तेरी तियां दा हक हो जाना ओ भी कह देनियां बस सानू दे दे पर दे जावना ढेर मेरा को गल्ला ना खा ਜਿਹੜੇ ਕੰਨ ਪਰ ਖਲੋਤੀਆਂ ਨੇ ਉਹ ਵੀ ਪਤਾ ਨਹੀਂ ਲੈ ਲੈਣਗੇ ਲਿਖਵਾ ਲੈਣਗੇ ਤੇਰੇ ਕੋਲ ਹੋਰ ਦੱਸਾਂ ਤੈਨੂੰ ਮੇਰੀ ਕਾਵੜ ਦਾ ਕੋਈ ਨੂੰ ਪਤਾ ਪਤਾ ਸਾਰਾ ਕਾਵੜ ਦਾ ਉਮਰ ਵੇਖ ਤੇ ਸ਼ੌਕ ਵੇਖ ਆਪਣੇ ਸ਼ੌਕ ਵੇਖ ਅਚੇਰ ਮੈਂ ਆ ਦਾਇਰੇ ਆਮ ਭਈ ਇਸ ਬਲਾਂ ਦੇ ਗੱਲ ਬਈ ਨਾ ਪਾ ਹਰ ਗੱਲ ਤੇ ਯਕੀਨ ਹਰ ਗੱਲ ਤੇ ਯਕੀਨ ਬੰਦਾ ਜਿਵੇਂ ਦੇ ਕੰਨੀ ਨਾ ਸੁਣੇ ਯਕੀਨ ਨਹੀਂ ਕਰਦਾ ਸਾਰਾ ਦਿਨ ਮੈਂ ਮਾਰ ਜਾਂਦੀ ਆ ਕੰਮ ਕਰ ਕਰਕੇ ਤੇ ਆ ਜਾਂਦੀਆਂ ਅੱਬਾ ਅੰਮਾ ਕੰਮ ਨਹੀਂ ਕਰਦੀ ਆਪ ਉੱਠ ਕੇ ਕਿਤੇ ਪਾਣੀ ਨਹੀਂ ਪੀ ਸਾਰਾ ਦਿਨ ਮੋਬਾਈਲ ਤੇ ਲੱਗੀਆਂ ਰਹਿੰਦੀਆਂ ਓਏ ਮੇਰੀ ਧੀਆਂ ਦਾ ਹਯਾ ਕੀਤਾ ਕਰੋ ਜੇ ਦਾਦਾ ਇਹੀ ਨੇ ਹਯਾ ਕੀਤਾ ਕਰ ਹਯਾ ਹੀ ਕਰਨੀ ਹੈ ਤੇ ਹਜੇ ਤੱਕ ਚੁੱਪ ਆ ਅਲੂਥੀਆਂ ਨਾਲ ਮਾਰ ਮਾਰ ਕੇ ਬੰਦਾ ਆ ਫਿੱਟੀਆਂ ਪਈਆਂ ਨੇ ਮੰਜੀ ਤਾਂ ਉੱਠਿਆ ਨਹੀਂ ਜਾਂਦਾ ਕੀ ਹੈ ਮੰਜੀ ਤੋਂ ਉੱਠਿਆ ਨਹੀਂ ਕੰਮ ਕਰਦੀਆਂ ਹੋਣ ਤੇ ਮੇਰੇ ਵਰਗੀਆਂ ਹੋਣ ਤੇਰੇ ਵਰਗੇ ਧੀਆਂ ਪੱਖੀਆਂ ਨੇ ਉੱਠਿਆ ਪਾ ਲਿਆ ਦੁੱਧ ਤੇ ਪੀ ਲਿਆ ਉਹ ਤੇ ਸਾਰਾ ਦੁੱਧ ਪੀ ਜਾਂਦੀ ਉਹ ਜਿਹੜੀ ਮੈਂ ਦੁੱਧ ਸ਼ੁੱਧ ਲਿਓ ਲੈ ਉਹਨਾਂ ਵਾਸਤੇ ਮੱਝੀਆਂ ਗਾਈਆਂ ਨਜ਼ਰ ਵੀ ਉਹਨਾਂ ਤੇ ਆ ਰਿਹਾ ਮੇਰੇ ਤੇ ਆ ਰਿਹਾ ਹੀ ਆ ਰਿਹਾ ਕੱਲ ਬਾਜ ਵਗੀ ਇੱਕ ਕੱਪੜੇ ਰੋਟੀ ਦੋ ਵਕਤ ਹੀ ਐਡੀ ਮੁਸ਼ਕਲ ਸਾਰਾ ਕਰੋ ਤੇ ਪਕਾਓ ਸਾਰਿਆਂ ਨੂੰ ਦਵੋ ਤੇ ਫੇਰ ਕਿਤੇ ਜਾ ਕੇ ਆ ਵਾਸਤਾ ਮਾਨ ਮਟਰ ਮੋੜ ਬੋ ਹਲੋ ਆਰਾਮ ਕਰਕੇ ਬਾ ਆਰਾਮ ਕਰ ਤੂੰ ਵੀ ਮੇਰੇ ਨਾਲ ਸਮਝ ਆਈ ਹੋ ਆ ਜੜੀ ਹੈ ਨਾ ਮੈਂ ਵੱਡੀ ਥੀ ਇਹ ਨ ਮੈਂ ਹੁਣ ਦਸੇਦਾ ਬਦਤਮੀਜ਼ੀ ਕੀਤੀ ਤਮੀਜ਼ ਬਾਂਹ ਤੋਂ ਫੜ ਕੇ ਲਿਆਣਾ ਮਾਂ ਨੂੰ
ਮੇਰੀ ਗੱਲ ਸੁਣ, ਮੈਂ ਵਾ ਆਪਣੇ ਅੱਬੇ ਦੀ ਲਾਡਲੀ। ਅੱਛਾ, ਤੇ ਮੇਰੇ ਅੱਬੇ ਨੂੰ ਮੇਰੇ ਖਿਲਾਫ ਨਾ ਭੜਕਾਈ, ਮੈਂ ਤੈਨੂੰ ਇਹ ਦੱਸਦਾ। ਕਾਹਦੀ ਲਾਡਲੀ ਹੈ ਤੂੰ? ਜਿਵੇਂ ਆਈ ਹੈ ਨਾ ਉਵੇਂ ਕਢਾ ਦਾਂਗੀ। ਅੱਛਾ ਅੱਛਾ, ਤੂੰ ਕਢਾ ਕੇ ਦਿਖਾਈ ਮੈਨੂੰ, ਅੱਬਾ ਲਈ ਫਿਰਨੀ ਹੈ। ਉਹ 4 ਲੱਖ ਅੱਬੇ ਸਾਡੇ ਕੋਲੋਂ ਲਿਆ ਸੀ, ਸਾਂਭ ਕੇ ਰੱਖਿਆ ਹੈ। ਬਸ ਉਹ ਹੀ 4 ਲੱਖ ਸੀ ਤੇਰੇ ਕੋਲ? ਓਏ, ਇਹ ਸਾਰੀ ਜਾਇਦਾਦ ਜਿੱਥੇ ਤੂੰ ਭੱਜਦੀ ਫਿਰਦੀ ਹੈ। ਹਾਂ, ਭੱਜ ਬੜੀ ਜਾਇਦਾਦ ਲਈ ਫਿਰਦੇ ਆ। ਖਾਈ ਵੀ ਜਾਨੀ ਹੈ, ਖਾਈ ਵੀ ਜਾਨੀ ਹੈ। ਸਾਡੇ ਅੱਬੇ ਵਰਗਾ ਬੰਦਾ ਖਾਈ ਜਾਨੀ ਹੈ? ਆਪਣਾ ਸਾਇਜ਼ ਵੇਖੋ, ਮੇਰਾ ਵੇਖੋ। ਭੁੱਖੇ ਨੰਗੇ ਘਰੋਂ ਨਹੀਂ ਮੈਂ ਆਈ, ਸਹੀ ਸੀ। ਬਸ ਮਜਬੂਰੀ ਸੀ ਤੇ ਮਾਂ ਬਾਪ ਨੇ ਵੇਚ ਤਿਆ ਦਾ ਮਤਲਬ ਕਿ ਬਾਰ ਬਾਰ ਤੁਸੀਂ ਤਾਨੇ ਦਵੋ। ਭੁੱਖੇ ਨੰਗੇ ਘਰੋਂ ਖਾ ਖਾ ਕੇ ਆਪ ਬੈਠੀਆਂ ਅਜੇ ਅੰਜ ਅੱਬਾ ਲਈ ਫਿਰਦੀਆਂ। ਮੈਨੂੰ ਤਾਂ ਆਪ ਡਰ ਲੱਗਦਾ ਅੱਬੇ ਕੋਲ ਸਵੇਰੇ ਉਹਨੇ ਉੱਠਣਾ ਕਿ ਨਹੀਂ। ਕਿਉਂ, ਸਾਡੇ ਅੱਬੇ ਦੇ ਬਾਰੇ ਖਬਰਦਾਰ ਰਹਿਣ ਦੀ ਗੱਲ? ਜਿੰਨੀ ਕੋਈ ਜਾਣ, ਮੈਨੂੰ ਤੇ ਆਪ ਰਾਤੀ ਡਰ ਲੱਗਦਾ ਮੇਰੇ ਨਾਮ ਹੀ ਨਾ ਲੱਗ ਜਾ ਕਿ ਸਾਨ ਤੇ ਆਸਾਨ ਆਪਣਾ ਅੱਬਾ ਬਚਾਉਣ ਦੀ ਫਿਕਰ ਬਣੀ। ਉਹਦੇ ਨਾਲ ਤੇ ਅੱਬਾ ਬਚਾਓ ਨਾ ਨਹੀਂ ਸੀ ਕਰਨਾ ਆਪਾ ਵਿਆਹ, ਤੇ ਤੈਨੂੰ ਲੈਣਾ ਹੀ ਕੋਈ ਨਹੀਂ ਸੀ। ਉਹਦੀ ਹਿੰਮਤ ਹੈ ਸੀ ਤੁਸੀਂ ਉਹਦਾ ਕਿੱਡਾ ਵੱਡਾ ਕੰਮ ਕਰ ਛੱਡਿਆ। ਅੱਬਾ ਲਈ ਫਿਰਦੀਆਂ, ਇੱਕ ਮੁਸਕਰਾਹਟ ਬੜੀ ਸੋਹਣੀ। ਅੱਬੇ ਦੀ ਇੱਕ ਮੁਸਕਰਾਹਟ ਜਦੋਂ ਆਉਂਦੀ ਹੈ ਨਾ, ਤੂੰ ਡਾਂਦੀ ਹੈ ਪਿਛਾਂ, ਡਾਂਦੀ ਨਹੀਂ ਨਜ਼ਰ ਆਉਂਦੀ ਮੁਸਕਰਾਹਟ। ਡਾਂਦੀ ਹੈ ਮੁਸਕਰਾਹਟ, ਉਹਦੀ ਮੁਸਕਰਾਹਟ ਤੇ ਮਰੀ ਹੈ ਤੂੰ। ਆ ਸਹੀ ਕਹਿ ਰਹੇ, ਉਹਦੇ ਅੱਗੇ ਨਹੀਂ ਗੱਲ ਕਰਦੇ ਜਿਹੜੇ ਸਰ ਪਿਓ ਦੇ ਅੱਗੇ ਬੈਠੀ ਹੁੰਦੀ, ਉਹਦੇ ਨਹੀਂ ਤੈਨੂੰ ਗੱਲ ਆਉਂਦੀ। ਉਹਦੇ ਅੱਗੇ ਵੀ ਚੱਕ ਰਹੀਆਂ ਹੁੰਦੀਆਂ, ਮੇਰੀ ਕੀ ਲੋੜ ਹੁੰਦੀ? ਓਕੇ, ਥੱਪ ਪਾਈ ਖੜੋ ਤੂੰ। ਹਾਂ, ਆ ਗਿਆ ਅੱਬਾ 4 ਲੱਖ ਦਾ। ਅੱਬਾ, ਮੇਰੇ ਸਾਡੀ ਬਿਸਤੀ ਕਰੀ ਜਾਂਦੀ। ਪਾ ਲਓ 4 ਅੱਬੇ ਦਾ। ਉਹ ਤੈਨ ਚੁੱਪ ਨਹੀਂ ਹੁੰਦੀ, ਉਹ ਕਿਉਂ ਮੇਰੀ ਧੀਆਂ ਦੇ ਪਿੱਛੇ ਲੱਗ ਗਈ? ਮੈਂ ਤੂੰ ਹੋਰ ਕੀ ਕਹਾਂ, ਸਾਰਾ ਦਿਨ 4 ਲੱਖ 4 ਲੱਖ ਕਰ ਕੁਝ ਹਯਾ ਕੀਤਾ ਕਰ, ਮੈਂ ਤੇਰਾ ਮਜ਼ਾ ਜੀ ਖੁਦਾ, ਮੈਂ ਹੀ ਸਾਰਾ ਕੁਝ ਕਰੀ ਜਾਵਾਂਗਾ। ਉਹ ਕੁਛ ਨਾ ਕਰ, ਮੈਂ ਕਿਹਾ ਸਾਡਾ ਤੇ ਅੱਬਾ 4 ਦਾ ਕੀ ਦੱਸਦਾ ਵੀ ਨਹੀਂ, ਪਰ ਤੁਹਾਨੂੰ ਮੇਰਾ ਪਤਰੋ ਪਰ ਤੂੰ ਇਹ ਦੇ ਸਾਹਮਣੇ ਮੇਰੀ ਬੇਇੱਜ਼ਤੀ ਵੀ ਕਰਨੀ? ਮੇਰਾ ਕਹਿਣ ਦਾ ਮਤਲਬ ਦਿੱਤਾ ਤੈਨੂੰ ਹੈ ਨਾ ਅਸੀਂ 4 ਲੱਖ ਦਾ? ਅਤੇ 4 ਤਾਂ ਦਿੱਤਾ, ਤੂੰ ਆਪ ਨਹੀਂ ਜਾਣ ਦਿੱਤਾ। ਅੱਬਾ, ਮੈਂ ਕਿਹਨ ਦਿੱਤਾ, ਪਰ 4 ਲੱਖ ਜ਼ਾਇਆ ਹੋ ਗਏ ਹੋਣੇ ਪਤਾ। ਹਾਏ, ਇਹ ਕਿਸੇ ਨਾ ਕੰਮਾਂ ਦੀ ਸਾਡੀ ਗੱਲ ਪਾ ਗਏ। ਆ ਵੇਖ ਤੇਰਾ ਅੱਬਾ ਖਰੀ ਮਰੀ ਨਹੀਂ। ਅੱਬਾ, ਤੇ ਕੋਈ ਆਪ ਨਾਲ ਜਾ ਕੇ ਵੇਖ ਲੈਣੀ ਸੀ, ਤੁਰ ਲੈਣਾ ਸੀ ਨਾ ਥੋੜਾ ਉਸ ਦਿਨ। ਤੁਰ ਲੈਣਾ ਤੇਰਾ, ਜੇ ਥੋੜੀ ਸਿਹਤ ਸਹੀ ਹੋ ਜਾਂਦੀ ਉਸ ਦਿਨ। ਉਹ ਚਲ ਪਿਓ ਦਾ ਭੱਜ ਵਗਿਆ, ਔਰ ਮੈਂ ਨਾ ਪਾਉ, ਮੈਂ ਨਾ ਪਾਉ, 4 ਮੈਂ ਨਾ ਪਾਉ। ਹੁਣ ਮੇਰੀ ਗੱਲ ਸੁਣ ਲਾ, ਆਏ ਬੱਕ ਬੱਕ ਨਹੀਂ ਕਰਨੀ ਮੇਰੇ ਵੇੜੇ 'ਚ। ਇਹ ਮੈਂ ਧੀਆਂ ਕੱਲ੍ਹ ਨੂੰ ਪਰਣਾਉਣੀਆਂ, ਹੈਂ, ਜੇਕਰ ਇਹ ਆ ਲੜਾਈ ਪਈ ਤੇ ਇਹਨਾਂ ਨੂੰ ਕਿੱਥੇ ਲੈਣਾ? ਹੈਂ, ਹੁਣ ਗੱਲ ਨਹੀਂ ਕਰਨੀ। ਅੱਛਾ ਚੱਲ ਠੀਕ ਹੈ, ਪਰੇਸ਼ਾਨ ਨਾ ਹੋ, ਮੈਂ ਆਪ ਗੱਲ ਸੁਣ ਮੇਰੀ ਹੋ ਰਿਹਾ ਜਾਨੂੰ, ਗੱਲ ਤਾਂ ਸੁਣੋ। ਠੀਕ ਹੈ, ਜੋ ਵੀ ਹੋਇਆ ਜ਼ਿੰਦਗੀ 'ਚ ਫੈਸਲਾ ਹੈ ਤੇ ਤੂੰ ਮੇਰਾ ਮਜ਼ਾਜੀ ਖੁਦਾ ਹੈ। ਆਪਾਂ ਰਲ ਕੇ ਚੱਲਣਾ ਜ਼ਿੰਦਗੀ ਦੇ ਸਫ਼ਰ 'ਚ, ਬਿਲਕੁਲ ਪਰੇਸ਼ਾਨ ਨਾ ਹੋ, ਮੈਂ ਆਪ ਇਹਨਾਂ ਦੇ ਰਿਸ਼ਤੇ ਵੇਖਾਂਗੀ। ਤੂੰ? ਹਾਂ, ਮੈਂ ਆਪ ਵੇਖਾਂਗੀ, ਹੈ ਤੇ ਮੈਂ ਇਹਨਾਂ ਦੀ ਮਾਂ ਹੀ ਆ ਨਾ। ਇਹ ਜਰਾ ਕਿ ਚੰਗੀ ਹੈ, ਇਹ ਮੇਰੇ ਨਾਲ ਨਹੀਂ ਲੜਦੀ। ਅੱਛਾ, ਇਹ ਪਹਿਲੇ ਛੋਟੀ ਦਾ ਕਰਨੀ ਆਪ? ਨਹੀਂ, ਪਹਿਲੇ ਮੈਂ ਪਰਨੀਨਾ, ਪਹਿਲੇ ਮੈਂ, ਪਹਿਲੇ ਮੈਂ। ਵੇਖ ਐਤੀਆਂ ਨੇ ਮੂੰਹਾਂ ਬੋਲਦੀਆਂ ਪਈ, ਮੈਂ ਪਰਨੀਨਾ ਪਹਿਲੇ। ਓ ਕੁਝ ਅਕਲ ਕਰੋ, ਮੈਂ ਵੱਡੀ ਆ, ਵੱਡੀ ਹੈ ਤੇ ਕੋਈ ਨਾ, ਤੁਹਾਡੀਆਂ ਗੱਲਾਂ ਤੂੰ ਤੋਂ ਕਿਸੇ ਨਹੀਂ ਲੈਣਾ। ਜਿੱਥੇ ਇੰਨਾ ਸਬਰ ਕੀਤਾ ਥੋੜਾ ਹੋਰ ਕਰ ਲੈ। ਇਹਨਾਂ ਗੱਲਾਂ ਤੂੰ ਸਾਨੂੰ ਤੋਂ ਲੈਣਾ ਹੀ ਕਿਸੇ ਨਹੀਂ ਤਾਂ ਮੈਂ ਜ਼ਲੀਲ ਹੋ ਜਾਵਾਂਗਾ। ਅੱਛਾ, ਗੱਲ ਸੁਣ ਮੇਰੀ ਮਲੰਗੀ। ਹਾਂ, ਮੈਂ ਤੇਰੇ ਤੋਂ ਪਹਿਲੇ ਵੀ ਨਾ ਰਿਸ਼ਤੇ ਵਾਲੇ ਨੂੰ ਆਖਿਆ, ਠੀਕ ਹੈ ਨਾ, ਤੂੰ ਪਰੇਸ਼ਾਨ ਨਾ ਹੋ, ਟੈਨਸ਼ਨ ਨਾ ਲੈ, ਦੋਵੇਂ ਮੇਰੀਆਂ ਧੀਆਂ, ਮੈਨੂੰ ਅਹਿਸਾਸ ਹੈ ਇਹਨਾਂ ਦਾ। ਸਵਾਣੀ ਤਾਂ ਮੁੜ ਚੰਗੀ ਚੱਲ ਗਈ। ਹਾਂ, ਗੱਲ ਸੁਣ, ਉਹ ਅੱਜ ਆਉਂਦੇ ਪਏ ਨੇ ਰਿਸ਼ਤੇ, ਗੱਲ ਚਲਾਈ ਹੋਈ ਸੀ ਉਹ ਆਉਂਦੇ ਪਏ। ਹਾਂ, ਉਹਨਾਂ ਨੇ ਅੱਜ ਟਾਈਮ ਦਿੱਤਾ, ਤੇ ਗੱਲ ਸੁਣੋ, ਮੈਂ ਆਪੇ ਹੀ ਕੋਈ ਨਾ ਬੋਲੇ, ਉਸ ਟਾਈਮ ਮੈਂ ਆਪੇ ਹੀ ਗੱਲ ਕਰੇ ਸਾਂ। ਅਸੀਂ ਕੋਈ ਨਾ ਬੋਲੀ? ਨਹੀਂ, ਮੈਂ ਜਦੋਂ ਆਖਸਾ ਕਿਸੇ ਨੂੰ ਫੇਰ ਬੋਲਣਾ, ਪਰਾਏ ਲੋਕ ਨੇ ਐਵੇਂ ਗੱਲ ਨਿਕਲ ਜਾਏਗੀ ਮੂੰਹ ਚੋਂ ਕਿ ਖਰਾ ਚ ਇੰਜ ਲੜਦੀਆਂ ਨੇ, ਅੱਛੀ ਗੱਲ ਨਹੀਂ ਕਿਸੇ ਬਾਹਰ ਪਤਾ ਚੱਲੇ। ਬਸ ਮੈਂ ਇਸ਼ਾਰਾ ਕਰਨਾ ਤੇ ਫੇਰ ਬੋਲਣਾ, ਨਾਲੇ ਧੀਆਂ ਦਾ ਕੰਮ ਹੀ ਨਹੀਂ ਬੋਲਣ, ਚੁੱਪ ਰਹਿਣਾ, ਅਸ ਆਪੇ ਹੀ ਬੋਲ ਲਾਂਗੇ। ਅਸੀਂ ਸਵਾਣੀ ਮਰਦ ਹਾਂ, ਪਹਿਲੇ ਮੈਂ ਪੂਰੀ ਗੱਲ ਕਰ ਲਾਂਗੀ, ਫੇਰ ਅਸੀਂ ਹਾਂ ਨਹੀਂ ਦੋਗੇ, ਅਸੀਂ ਆਪੇ ਬੋਲਾਂਗੇ। ਠੀਕ,
ਕੋ ਸਮਾਨ ਸਮੂਨ ਬਾਹਰ ਕਰ ਦੇ ਆਗਾ ਆਓ ਆਵਣ ਵਾਲੇ ਨੇ ਆਵਣ ਆ ਜਾ ਜਾ ਬਹਿ ਜਾ ਸੁਣ ਇੱਕ ਹੋਰ ਮੰਜੀ ਲੈ ਓ ਛੋਰੀਆਂ ਹੈ ਓਏ ਉੱਥੇ ਜਾ ਮੰਜੀ ਚਾਹੂ ਆਵਣ ਵਾਲੇ ਹਾਲੇ ਹਾਲੇ ਕਿਵੇਂ ਬੱਜ ਬੱਜ ਕੰਮ ਕਰਨ ਦੀ ਚਾਹ ਚੜੇ ਪੇ ਵਿਆਹ ਦੇ ਓ ਮੇਰੇ ਆ ਰੱਬਾ ਵੇ ਉਂਝ ਤੀਲਾ ਤੋੜ ਕੇ ਨੇ ਸੁੱਟਦੀਆਂ ਵਿਆਹ ਦਾ ਸੁਣ ਕੇ ਕਿਵੇਂ ਵੇ ਲੈ ਤਾਂ ਤੈਨੂੰ ਮੈਂ ਪ੍ਰਣਾਮ ਦਾ ਨਾ ਚੱਲ ਚੱਲ ਕੰਮ ਤੇ ਕਰ ਰਹੀਆਂ ਸਾਰੀਆਂ ਸ਼ੌਕਾਂ ਮੁੱਕ ਗਈਆਂ ਹਾਰ ਵਾਲੇ ਨੇ ਤੋਂ ਬਸ ਸ਼ੌਕਾਂ ਮੇਰੀਆਂ ਮੁਕਾਈਆਂ ਆਏ ਭਲੋ ਵੀ ਤੋਂ ਬੜਾ ਮੇਰਾ ਹਾਂ ਤੋਂ ਬਾਹਰ ਲਾ ਹੋਰ ਸੁਣਾਓ ਠੀਕ ਵਧੇ ਤੂੰ ਸੁਣਾ ਤੂੰ ਛੋਰਾ ਠੀਕ ਹੈ ਪੁੱਤਰ ਤੂੰ ਸੁਣਾ ਚਾਚਾ ਤੰਗੀ ਤੇ ਨਹੀਂ ਆਈ ਇਹ ਮੈਨੂੰ ਦੱਸਿਆ ਸੂ ਮੇਰੀ ਸਵਾਣੀ ਹੈ ਮੈਨੂੰ ਦੱਸਿਆ ਸੂ ਬਈ ਉਹ ਆਉਂਦੇ ਪਏ ਮੈਂ ਆਖਿਆ ਚੰਗੇ ਘਰ ਆਪਣੇ ਹੀ ਨੇ ਆਵੇਂ ਪੁੱਤ ਇੱਥੇ ਮੇਰੇ ਨਾਲ ਇੱਥੇ ਪਿੱਛੇ ਬਾਹਰ ਤੇਰਾ ਬੱਚਾ ਅੱਛਾ ਮੈਂ ਆਖਿਆ ਆ ਜਾਊਂ ਹੈਂ ਚਲਾ ਹੋਰ ਸੁਣਾਓ ਭੈਣ ਜੀ ਠੀਕ ਠਾਕ ਹੋ ਨਾ ਕੀ ਖਾਓ ਪੀਓਗੇ ਖਾ ਪੀ ਕੇ ਗੱਲ ਆਵੇ ਹੁਣ ਠੀਕ ਹੈ ਮਨਜ਼ੂਰ ਹੈ ਸਭ ਕੁਝ ਠੀਕ ਠਾਕ ਪਸੰਦ ਹੈ ਨਾ ਤੈਨੂੰ ਚਲੋ 4.25 ਲੱਖ ਰੱਖੋ ਕੁੜੀ ਦੀ ਤਲੀ ਤੇ ਗੱਲ ਕਰੋ ਪੱਕੀ 4.25 ਲੱਖ ਰੁਪਏ ਤੋਂ 1 ਰੁਪਿਆ ਘੱਟ ਨਹੀਂ ਲੈਣਾ ਨਹੀਂ ਕੋਈ ਵੇਖ ਸਾਡੇ ਨੇ ਵੀ ਭੱਤ ਕਰਕੇ ਆਇਆ ਤੇਰੇ ਬੂਹੇ ਤੇ ਮੈਂ 4 ਲੱਖ ਰੁਪਏ 'ਚ ਆਈ ਹਾਂ ਤੇ ਕੁੜੀ ਵੀ ਤਾਂ ਵੇਖੋ ਨਾ ਛੋਟੀ ਉਮਰ ਦੀ ਹੈ ਕੁੜੀ ਠੀਕ ਹੈ ਨਾ ਪਸੰਦ ਹੈ ਨਾ ਰੱਖ ਉਹਦੀ ਤਲੀ ਤੇ 4.25 ਲੱਖ ਰੁਪਏ ਤੇ ਗੱਲ ਪੱਕੀ ਕਰ ਤੁਹਾਨੂੰ ਮਨਜ਼ੂਰ ਹੈ ਨਹੀਂ ਇਕਬਾਲ ਉਹ 4.25 ਲੱਖ ਰੁਪਈਆ ਇਹਨਾਂ ਦੀ ਇਹਨਾਂ ਦੇ ਨੱਕ ਤੇ ਮਾਰ ਫੇਰ ਨੂੰ ਫਾ ਦੂਠੀ ਛੋਰਾ ਅਸਲਾਮ ਅਲੈਕੁਮ ਵਿਵਰਸ ਮੈਂ ਹੂੰ ਆਪਕੀ ਆਪਣੀ ਫਿਰੋਜ਼ਾ ਖਾਨ ਔਰ ਯੇ ਹੈ ਮੇਰੀ ਬਾਟਾ ਟੀਮ ਸੋ ਹਮਨੇ ਸੋਚਿਆ ਕਿ ਆਪਕੋ ਜ਼ਰਾ ਹਸਾਇਆ ਵੀ ਜਾਏ ਅਕਸਰ ਆਪਨੇ ਮੁਝੇ ਰੋਤੇ ਰੋਤੇ ਦੇਖਾ ਆਜ ਖੁਸ਼ ਹੋ ਜਾਏ ਮੁਝੇ ਦੇਖ ਕੇ ਫਨੀ ਮੈਂ ਸੋ ਆਪਕੋ ਮਜ਼ਾ ਆਇਆ ਹੋਗਾ ਬਹੁਤ ਜ਼ਿਆਦਾ ਮਜ਼ਾ ਆਇਆ ਹੋਗਾ ਤੋ ਇਸ ਵੀਡੀਓ ਕੋ ਵੀ ਲਾਈਕ ਕਰੇਂ ਔਰ ਸ਼ੇਅਰ ਕਰੇਂ ਔਰ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰੇਂ ਔਰ ਆਪਣਾ ਭਰਪੂਰ ਸਾਰਾ ਖਿਆਲ ਰੱਖੇਂ ਔਰ ਹਮ ਸਭ ਕੋ ਇਜਾਜ਼ਤ ਦੇਂ ਅੱਬਾ ਸਾਡੇ 4 ਲੱਖ ਦਾ ਅੱਬਾ 4 ਲੱਖ ਦਾ ਇਹ ਵੀ ਯਾਦ ਰੱਖੇਂ ਔਰ ਅਭੀ ਵੀ ਇਜਾਜ਼ਤ ਦੀਜੀਏ ਅੱਲਾ ਹਾਫਿਜ਼ ਬਟ ਆਫ ਟੀਵੀ ਜ਼ਿੰਦਾਬਾਦ ਪਾਕਿਸਤਾਨ ਜ਼ਿੰਦਾਬਾਦ